ਖੰਘ। ਪਸ਼ੂ ਨੂੰ ਖੰਘ ਆਉਣ ਦੇ ਇਲਾਜ ਦੇ ਲਈ ਬਣਾਉਣ ਵਾਲੀ ਇੱਕ ਦਿਨ ਦੀ ਦਵਾਈ ਦੀ ਸਮੱਗਰੀ ਵਿੱਚ ਵਸਾ, ਇੱਕ ਪੱਤਾ ਤੁਲਸੀ, ਇੱਕ ਮੁੱਠੀ ਭਰ ਲਸਣ, 5 ਪੋਥੀਆਂ ਹਲਦੀ, 10 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਅਤੇ ਗੁੜ ਜ਼ਰੂਰਤ ਅਨੁਸਾਰ ਲਵੋ। ਤਿਆਰ ਕਰਨ ਦੀ ਵਿਧੀ। ਇਸ ਦਵਾਈ ਨੂੰ ਤਿਆਰ ਕਰਨ ਦੇ ਲਈ ਮਿਰਚ ਨੂੰ 15-20 ਮਿੰਟ ਲਈ ਭਿਉਂ ਕੇ ਰੱਖੋ ਅਤੇ ਅਲੱਗ ਤੋਂ ਪੀਸੋ। ਬਾਕੀ ਸਮੱਗਰੀ ਨੂੰ ਵੀ ਪੀਸ ਕੇ ਕਾਲੀ ਮਿਰਚ ਦੇ ਪੇਸਟ ਵਿੱਚ ਮਿਕਸ ਕਰਕੇ ਜ਼ਰੂਰਤ ਅਨੁਸਾਰ ਗੁੜ ਵਿੱਚ ਮਿਲਾ ਕੇ ਪੇਸਟ ਬਣਾ ਲਵੋ। ਇਸ ਤਿਆਰ ਕੀਤੀ ਗਈ ਪੇਸਟ ਨੂੰ ਪਸ਼ੂ ਦੇ ਠੀਕ ਹੋਣ ਤੱਕ ਹਰ ਰੋਜ਼ 2 ਤੋਂ 3 ਵਾਰ ਖਿਲਾਓ।